ਮੈਂ ਕੇਸਰ ਨੂੰ ਪਿਆਰ ਕਰਦੀ ਆ। ਇਹ ਜਿਹੜਾ ਪਿਆਰ ਹੈ ਨਾ, ਇਹ ਫਿਲਮਾਂ ਦੇ ਵਿੱਚ ਹੀ ਚੰਗਾ ਲੱਗਦਾ ਹੈ। ਓਏ ਭਲੇ ਘਰਾਂ ਦੀਆਂ ਕੁੜੀਆਂ ਨੂੰ ਇਹ ਸ਼ੋਭਾ ਨਹੀਂ ਦਿੰਦਾ। ਮੈਂ ਇਹਦੇ ਬਿਨਾ ਨਹੀਂ ਰਹਿ ਸਕਦੀ। ਜੇ ਤੇਰਾ ਦੇ ਨਾਲ ਵਿਆਹ ਹੋ ਗਿਆ, ਤੇਰੇ ਮਾਂ ਬਾਪ ਜਿਉਂਦੇ ਰਹਿਣਗੇ? ਮੈਂ ਇਹਨੂੰ ਇਸ਼ਕ ਕਰ ਬੈਠੀ ਆ। ਇਸ਼ਕ ਬਰਬਾਦੀ ਦਾ ਦੂਜਾ ਨਾਂ ਹੈ। ਰਾਜੇ ਤੋਂ ਰੰਕ ਬਣਾ ਦਿੰਦਾ ਇਸ਼ਕ, ਮਾਂ ਬਾਪ ਦੀ ਇੱਜ਼ਤ ਮਿੱਟੀ ਚ ਰੋੜ ਦਿੰਦਾ ਇਸ਼ਕ, ਵੱਡਿਆਂ ਵੱਡਿਆਂ ਦੀਆਂ ਗਰਦਨਾਂ ਝੁਕਾ ਦਿੰਦਾ ਇਸ਼ਕ। ਇਸ਼ਕ ਦਾ ਰਾਹ ਸਿੱਧਾ ਮੌਤ ਵੱਲ ਜਾਂਦਾ ਬੀਬਾ, ਸਿੱਧਾ ਮੌਤ ਵੱਲ। ਮੈਂ ਪਿਆਰ ਕੀਤਾ ਕੇਸਰ ਨੂੰ ਪਿਆਰ, ਇਹਦੇ ਕੱਲ ਦੇ ਪਿਆਰ ਨੇ ਤੈਨੂੰ ਮਾਂ ਬਾਪ ਦੇ ਪਿਆਰ ਨੂੰ ਭੁਲਾਤਾ? ਕੋਈ ਉਹਨਾਂ ਨੂੰ ਭੁੱਲ ਗਈ ਜਿਨ੍ਹਾਂ ਨੇ ਤੈਨੂੰ ਪਾਇਆ, ਪਲੋਸਿਆ, ਪੜ੍ਹਾਇਆ, ਲਿਖਾਇਆ? ਉਸ ਮਾਂ ਦੇ ਪਿਆਰ ਨੂੰ ਭੁੱਲ ਗਈ ਤੂੰ ਜਿਹਨੇ ਆਪ ਗਿੱਲੇ ਤੇ ਤੈਨੂੰ ਸੁੱਕੇ ਪਾਇਆ, ਤੇ ਉਸ ਬਾਪ ਦੇ ਪਿਆਰ ਨੂੰ ਭੁੱਲ ਗਈ ਜਿਹਨੇ ਤੈਨੂੰ ਗੋਲੀ ਫੜ ਕੇ ਤੁਰਨਾ ਸਿਖਾਇਆ? ਜਦੋਂ ਤੇਰੇ ਪਿਓ ਨੂੰ ਪਤਾ ਲੱਗੂਗਾ ਨਾ ਵੀ ਮੇਰੀ ਧੀ ਨਿਕਲ ਗਈ, ਕੀ ਤੇਰਾ ਬਾਪ ਜਿਉਂਦਾ ਰਹੂਗਾ? ਕੀ ਤੇਰੀ ਮਾਂ ਇਹ ਸਦਮਾ ਬਰਦਾਸ਼ਤ ਕਰ ਪਾਊਗੀ? ਬੀਬਾ, ਤੂੰ ਆਪਦੇ ਮਾਂ ਬਾਪ ਦਾ ਵਿਸ਼ਵਾਸ ਤੋੜ ਰਹੀ ਹੈ, ਉਹਦੇ ਅਰਮਾਨਾਂ ਦਾ ਖੂਨ ਕਰ ਰਹੀ ਹੈ। ਬਾਪ ਦੀ ਸਭ ਤੋਂ ਖੁਸ਼ੀ ਦਾ ਦਿਨ ਤੈਨੂੰ ਪਤਾ ਕਿਹੜਾ ਹੁੰਦਾ? ਜਦੋਂ ਉਹਦੀ ਧੀ ਆਪਣੀ ਇੱਜ਼ਤ ਲੈ ਕੇ ਡੋਲੀ ਦੇ ਵਿੱਚ ਬਹਿੰਦੀ ਹੈ, ਤੇ ਮਾਂ ਜਦੋਂ ਡੋਲੀ ਨੂੰ ਤੋੜਦੀ ਹੈ ਨਾ, ਉਹਦੀਆਂ ਸਾਰੀਆਂ ਬਲਾਵਾਂ ਆਪਣੇ ਜਿੰਮੇ ਲੈ ਲੈਂਦੀ ਹੈ ਤਾਂ ਕਿ ਉਹਦੀ ਧੀ ਸਦਾ ਵਾਸਤੇ ਖੁਸ਼ ਰਹੇ। ਮੈਨੂੰ ਮਾਫ ਕਰ ਦੋ, ਮੈਂ ਆਪਦੇ ਮਾਂ ਪਿਓ ਦੇ ਅਰਮਾਨਾਂ ਨੂੰ ਸੂਲੀ ਤੇ ਨਹੀਂ ਚੜਾਂਗੀ, ਮੈਂ ਆਪਦੇ ਮਾਂ ਪਿਓ ਦੇ ਵਿਸ਼ਵਾਸ ਦਾ ਕਤਲ ਨਹੀਂ ਕਰਾਂਗੀ। ਸਿਰ ਤੇ ਚੁੰਨੀ ਲੈ ਲੈ ਧੀਏ, ਮੈਂ ਤੇਰੇ ਘਰੇ ਕੋਈ ਖਬਰ ਨਹੀਂ ਕਰੀ ਤਾਂ ਕਿ ਤੇਰੇ ਮਾਂ ਬਾਪ ਦਾ ਵਿਸ਼ਵਾਸ ਨਾ ਤੇਰੇ ਤੋਂ ਉੱਠੇ। ਨਾਲੇ ਮੇਰੀ ਗੱਲ ਧਿਆਨ ਨਾਲ ਸੁਣੋ, ਮੈਂ ਸਾਰੀਆਂ ਕੁੜੀਆਂ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਲੋਫਰਾਂ ਤੋਂ ਸੁਚੇਤ ਰਹੋ, ਇਹੋ ਜਿਹੇ ਲੋਫਰਾਂ ਤੋਂ ਸੁਚੇਤ ਰਹੋ। ਥਾਣੇਦਾਰ ਸਾਹਿਬ, ਮੈਨੂੰ ਵੀ ਮਾਫ ਕਰ ਦਿਓ, ਅੱਗੇ ਤੋਂ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ, ਤੂੰ ਦੂਸਰਿਆਂ ਦੀਆਂ ਧੀਆਂ ਭੈਣਾਂ ਦੀਆਂ ਜ਼ਿੰਦਗੀਆਂ ਬਰਬਾਦ ਕਰੀਆਂ ਨੇ, ਰੱਬ ਨੇ ਤੇਰੀ ਭੈਣ ਨਾਲ ਵੀ ਇਹੀ ਕੀਤਾ। ਸੋ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਇੱਜ਼ਤ ਚਾਹੇ ਮੁੰਡੇ ਦੀ ਹੋਵੇ, ਇੱਜ਼ਤ ਚਾਹੇ ਕੁੜੀ ਦੀ, ਦੋਵੇਂ ਇੱਕ ਬਰਾਬਰ ਹੁੰਦੀਆਂ ਨੇ। ਹਾਂਡੇ ਜੀ ਜਨਾਬ, ਕੁੜੀ ਨੂੰ ਹੋਸਟਲ 'ਚ ਛੱਡ ਕੇ ਆ, ਮੇਰੀ ਧੀ